वाहिगुरु जी का खालसा वाहिगुरु जी की फतेह। अपनी अज दी वीडियो उन्हां दे ले लिया जो मेरे वीर ते भैणा कह देंदे ने कि असीं मेहनत बहुत करदे आ, घर दे विच पैसा आउंदा भी बहुत आ, पर फिर भी साढ़े पैसे दे विच बरकत नहीं रहिंदी, पैसे वल्लों पूरी नहीं पैंदी। ता अज दी वीडियो दे विच आपां अपने सियाने बुजुर्गां दे वल्लों दित्ती हुई मत आप जी दे नाल सांझी करांगे। साडे सियाने बुजुर्ग सानूं समझाउंदे आ कि कई वार साडे घर विच साडी रसोई दे विच साडे कोलों जाणे अणजाणे दे विच कुछ गलतियां हो जांदियां ने, जिन्हां गलतियां दे करके साडे घर दी बरकत साडे घर दी तरक्की रुक जांदी आ। साडे घर दे विच गरीबी आउण दा, साडे घर दे विच कलेश होण दा कुछ कारण साडियां अपनियां कुछ गलतियां हुंदियां ने। ता आपां अज दी वीडियो दे विच साडे बुजुर्गां वल्लों दस्सियां होईयां इह गल्लां आपां आप जी दे नाल सांझियां करांगे। इस करके वीडियो नूं पूरा जरूर सुनियो, जे हो सकदा है इन्हां दे विचों कोई गलती साडे घर दे विच वी हो रही होवे, इसे करके ही साडे घर दी बरकत साडे घर दी तरक्की रुकी होवे, क्योंकि इह गलतियां करन दे नाल सतगुरु सच्चे पातशाह दी खुशी उन्हां दी बरकत सानूं नहीं मिल पाउंदी। तो फिर अज दी वीडियो शुरू करने जा रहे हैं, वीडियो नूं पूरा सुनियो जे, जे वीडियो चंगी लगी तो इहनूं लाइक ते शेयर जरूर कर दिओ जे। देखो जी साडे संत महापुरख जी भी सानूं इह गल समझाउंदे ने, साडे घर दे सियाणे बजुर्ग भी सानूं वार वार इह गल समझाउंदे आ कि जिस घर दे विच अन्न दा सत्कार हुंदा है ना उत्थे बरकतां खुशियां आप चल के आउंदियां ने, पर जे किते साडे घर दे विच अन्न दी बेकदरी हो रही आ, अन्न दा अनादर हो रहा है, तां साडे घर दी बरकत आउंदी आउंदी वी रुक जांदी आ। हुण इत्थे सवाल इह पैदा हुंदा है कि अन्न दी बेकदरी हुंदी किंजे आ, क्योंकि कई बार सानू खुद नूं पता ही नहीं आ कि असीं किहड़ी गलती कर रहे आ। ते इत्थे साडे सियाणे बजुर्ग सानू समझाउंदे ने कि आपां जाने अणजाने दे विच पंज तरीकियां दे नाल अन्न दी बेकदरी करदे आ, अन्न दा अनादर करदे आ, इसे करके ही सतगुरु सच्चे पातशाह दी खुशी उन्हां दी बरकत तों वांझे रह जांदे आ। सब तो पहली गलती आपां किहड़ी करदे आ, जदों बिना शुकराना कीतियां ही भोजन प्रसादा छकना शुरू कर दिंदे आ। कईआं नूं तां बिल्कुल आदत ही नहीं आ कि मालक दा शुकराना करना है, उन्हां ने तां उल्टा भोजन छकन लग्गिया नुक्स कढ़ने शुरू कर देने ने, गलतियां कढ़नियां शुरू कर देनियां ने कि अज नमक वध आ घट आ, रोटी सड़ गई आ जां कच्ची रह गई आ, कई प्रकार दे नखरे करके कईआं नूं रोटी खाण दी आदत हुंदी आ। पर सही तरीका है कि सब तो पहला मालक दा शुकराना करिए, मूल मंत्र जी दा जाप कर लईए, वाहिगुरु वाहिगुरु जी कह लईए, तूं दाता दातार तेरा दित्ता खावना कह के फिर प्रसादा छकीए। जे कुछ भी नहीं बोलना आता तो बस वाहेगुरु जी तुहाडा शुक्रिया कि तुसी ये दो वक्त दी रोटी दित्ती, इन्ना ही कह लईए। पर मालक दा शुकराना करना बहुत जरूरी आ, ये अज तो ही अजमा के देख लो। अज तो ही रोटी खाण वेले सवेरे उठन वेले मालक दा शुकराना करना शुरू कर दो। जो भी दात अपने घर दे विच आउंदी आ उहदे लई मालक दा शुकराना करना शुरू कर दो। घर दे विच बरकतां ही बरकतां रहणगीआं, दिन दुगनी रात चौगनी तरक्की मिलेगी, शुकराने दे विच इन्नी ताकत आ। पर सानूं शुकराना करना भी बड़ा औखा लगता है, पर महापुरख जी कहिंदे हुंदे ने जिहड़ा बेशुकरा बंदा है ना उह धरती दे उत्ते सब तों वड्डा भार आ। ਤਾਂ ਆਪਾਂ ਭਾਰ ਨਹੀਂ ਬਣਨਾ, ਆਪਾਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਉਸ ਤੋਂ ਬਾਅਦ ਦੂਸਰੀ ਗਲਤੀ ਸਾਡੀ, ਸਾਡੇ ਬਜ਼ੁਰਗ ਸਾਨੂੰ ਸਮਝਾਉਂਦੇ ਆ ਕਿ ਕਦੇ ਵੀ ਆਪਣੀ ਥਾਲੀ ਦੇ ਵਿੱਚ ਜੂਠਾ ਭੋਜਨ ਨਹੀਂ ਛੱਡਣਾ ਚਾਹੀਦਾ। ਕਈ ਮਨੁੱਖ ਲੋੜ ਤੋਂ ਵੱਧ ਥਾਲੀ ਦੇ ਵਿੱਚ ਭੋਜਨ ਪਵਾ ਲੈਂਦੇ ਨੇ, ਫਿਰ ਉਹਨੂੰ ਜੂਠਾ ਛੱਡਦੇ ਨੇ, ਅਤੇ ਉਸ ਤੋਂ ਵੀ ਉੱਪਰ ਗਲਤੀ ਕੀ ਕਰਦੇ ਨੇ, ਭੋਜਨ ਵਾਲੀ ਥਾਲੀ ਦੇ ਵਿੱਚ ਆਪਣੇ ਜੂਠੇ ਹੱਥ ਧੋ ਲੈਂਦੇ ਨੇ। ਤਾਂ ਇਹ ਵੀ ਅੰਨ ਦੀ ਬੇਕਦਰੀ ਆ। ਅਤੇ ਉਸ ਤੋਂ ਬਾਅਦ ਕਿ ਜੋ ਵੀ ਸਾਡੀ ਥਾਲੀ ਦੇ ਵਿੱਚ ਜੂਠ ਵੱਜਦੀ ਆ, ਜੋ ਜੂਠਾ ਭੋਜਨ ਹੁੰਦਾ ਹੈ ਉਹਨੂੰ ਆਪਣੇ ਡਸਟਬੀਨ ਦੇ ਵਿੱਚ ਸੁੱਟ ਦੇਣਾ, ਕੂੜੇਦਾਨ ਦੇ ਵਿੱਚ ਸੁੱਟ ਦੇਣਾ, ਤਾਂ ਇਹ ਵੀ ਅੰਨ ਦੀ ਬਹੁਤ ਵੱਡੀ ਬੇਕਦਰੀ ਆ। ਇਸੇ ਕਰਕੇ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ, ਕਿਉਂਕਿ ਜਿਸ ਘਰ ਦੇ ਵਿੱਚ ਅੰਨ ਦਾ ਅਨਾਦਰ ਆ, ਜਿਸ ਘਰ ਦੇ ਵਿੱਚ ਅੰਨ ਦੀ ਬੇਕਦਰੀ ਆ ਨਾ, ਉਸ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਰਹਿੰਦੀ, ਉਸ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਵੱਡੀ ਗੱਲ ਕਿ ਉਸ ਘਰ ਦੇ ਵਿੱਚ ਤੰਦਰੁਸਤੀ ਨਹੀਂ ਰਹਿੰਦੀ।
ਤਾਂ ਜੇ ਇਹ ਸਭ ਚੀਜ਼ਾਂ ਚਾਹੀਦੀਆਂ ਨੇ ਤਾਂ ਸਾਨੂੰ ਅੰਨ ਦਾ ਸਤਿਕਾਰ ਕਰਨਾ ਪੈਣਾ ਹੈ, ਮਾਲਕ ਦਾ ਸ਼ੁਕਰਾਨਾ ਕਰਕੇ ਭੋਜਨ ਛਕਣਾ ਪੈਣਾ ਹੈ। ਅਤੇ ਇੱਥੇ ਸਭ ਤੋਂ ਵੱਡੀ ਗਲਤੀ, ਇਸ ਵੱਲ ਗੌਰ ਜ਼ਰੂਰ ਕਰਿਓ, ਜੇ ਮਹਾਂਪੁਰਖ ਜੀ ਕਹਿੰਦੇ, ਸਾਡੇ ਸਿਆਣੇ ਬਜ਼ੁਰਗ ਸਾਨੂੰ ਵਾਰ ਵਾਰ ਇਹ ਗੱਲ ਸਮਝਾਉਂਦੇ ਨੇ ਕਿ ਜਿਸ ਘਰ ਦੇ ਜੀ ਕਿਸੇ ਦੇ ਨਾਲ ਵੀ ਲੜੇ ਹੋਣ, ਕਿਸੇ ਦੇ ਨਾਲ ਗੁੱਸੇ ਹੋਣ, ਪਰ ਉਹ ਆਪਣਾ ਗੁੱਸਾ ਰੋਟੀ ਤੇ ਕੱਢ ਦਿੰਦੇ ਹੋਣ, ਤਾਂ ਉਸ ਘਰ ਦੇ ਵਿੱਚ ਵੀ ਬਰਕਤ ਨਹੀਂ ਹੁੰਦੀ। ਕਿਉਂਕਿ ਕਈ ਮਨੁੱਖਾਂ ਦਾ ਸੁਭਾਅ ਹੁੰਦਾ ਹੈ ਕਿ ਬਾਹਰੋਂ ਕਿਸੇ ਦੇ ਨਾਲ ਲੜਾਏ, ਘਰ ਦੇ ਵਿੱਚ ਕਿਸੇ ਦੇ ਨਾਲ ਲੜ ਪਏ, ਤਾਂ ਉਹਨਾਂ ਨੇ ਰੋਟੀ ਖਾਣੀ ਛੱਡ ਦੇਣੀ ਆ, ਜਾਂ ਵਾਰ ਵਾਰ ਰੋਟੀ ਵਾਲੀ ਥਾਲੀ ਮੋੜਦੇ ਰਹਿਣਾ ਹੈ, ਜਾਂ ਫਿਰ ਕਈ ਤਾਂ ਇੱਥੋਂ ਤੱਕ ਕਰਦੇ ਨੇ ਕਿ ਗੁੱਸੇ ਵਿੱਚ ਆ ਕੇ ਰੋਟੀ ਵਾਲੀ ਥਾਲੀ ਨੂੰ ਹੀ ਪੁੰਜੇ ਸੁੱਟ ਦਿੰਦੇ ਨੇ। ਇਹ ਸਭ ਤੋਂ ਵੱਡੀ ਬੇਕਦਰੀ ਆ। ਇਹ ਗਲਤੀ ਭੁੱਲ ਕੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਕਰਨੀ, ਕਿਉਂਕਿ ਜੇਕਰ ਆਪਾਂ ਅੰਨ ਨੂੰ ਧੱਕਾ ਦਿੱਤਾ ਨਾ, ਫਿਰ ਅੰਨ ਨੇ, ਇਸ ਰੋਟੀ ਨੇ ਇੱਕ ਨਾ ਇੱਕ ਦਿਨ ਆਪਣੀ ਕੀਮਤ ਸਾਨੂੰ ਜ਼ਰੂਰ ਸਮਝਾਉਣੀ ਆ। ਜੋ ਰੋਟੀ ਨੂੰ ਧੱਕੇ ਦਿੰਦੇ ਆ ਨਾ, ਉਹ ਆਪ ਵੀ ਧੱਕਿਆਂ ਜੋਗੇ ਰਹਿ ਜਾਂਦੇ ਆ। ਤਾਂ ਇਸ ਕਰਕੇ ਇਹ ਗਲਤੀ ਨਾ ਤਾਂ ਆਪ ਕਰਨੀ ਆ, ਨਾ ਹੀ ਬੱਚਿਆਂ ਨੂੰ ਕਰਨ ਦੇਣੀ ਆ। ਵਾਰ ਵਾਰ ਆਪਣੇ ਬੱਚਿਆਂ ਨੂੰ ਸਮਝਾਉਣਾ ਹੈ ਕਿ ਰੋਟੀ ਦੀ ਕੀਮਤ ਨੂੰ ਸਮਝੋ। ਰੋਟੀ ਉਗਾਉਣੀ, ਰੋਟੀ ਕਮਾਉਣੀ ਬਹੁਤ ਔਖੀ ਆ, ਤੇ ਜੇਕਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਹੈ ਨਾ, ਤਾਂ ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਚਾਹੀਦਾ ਹੈ, ਤਾਂ ਜਾ ਕੇ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ। ਤੇ ਇਹ ਗੱਲ ਨੂੰ ਆਪ ਵੀ ਸਮਝਣਾ ਹੈ। ਇੱਥੇ ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਭੈਣਾਂ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਤਿਆਰ ਕਰਦੀਆਂ ਨੇ ਨਾ, ਸਤਨਾਮ ਵਾਹਿਗੁਰੂ ਜੀ ਦਾ ਜਾਪ ਕਰੋ, ਮੂਲ ਮੰਤਰ ਜੀ ਦਾ ਜਾਪ ਕਰੋ, ਚੌਪਾਈ ਸਾਹਿਬ ਜੀ ਦੀ ਬਾਣੀ ਪੜ੍ਹੋ, ਜਾਂ ਫਿਰ ਆਪਣੇ ਕੋਲ ਗੁਰਬਾਣੀ ਦਾ ਕੀਰਤਨ ਲਗਾ ਲਓ, ਗੁਰਬਾਣੀ ਦੇ ਸ਼ਬਦ ਲਗਾ ਲਓ। ਜੇ ਆਪ ਗੁਰਬਾਣੀ ਦਾ ਪਾਠ ਨਹੀਂ ਕਰਦੇ ਤਾਂ ਗੁਰਬਾਣੀ ਦਾ ਪਾਠ ਸੁਣਦਿਆਂ ਸੁਣਦਿਆਂ ਭੋਜਨ ਪ੍ਰਸ਼ਾਦਾ ਤਿਆਰ ਕਰਕੇ ਦੇਖੋ। ਜਿਉਂ ਜਿਉਂ ਘਰ ਦੇ ਜੀ ਛਕਣਗੇ ਨਾ, ਤਿਉਂ ਤਿਉਂ ਉਹਨਾਂ ਦੇ ਮਨ ਮਜ਼ਬੂਤ ਹੋਣਗੇ, ਮਨ ਸ਼ਾਂਤ ਹੋਣਗੇ, ਅਤੇ ਸਾਡੇ ਘਰ ਦੇ ਵਿੱਚ ਬਰਕਤ ਵੀ ਬਣੀ ਰਹੇਗੀ। ਅਤੇ ਇੱਥੇ ਇੱਕ ਵੱਡੀ ਗੱਲ ਸਾਡੇ ਸਿਆਣੇ ਬਜ਼ੁਰਗ ਸਮਝਾਉਂਦੇ ਨੇ ਕਿ ਜੋ ਵੀ ਆਪਣੀ ਕਿਰਤ ਆ, ਜੋ ਵੀ ਆਪਾਂ ਕੰਮ ਕਾਰ ਕਰਦੇ ਹਾਂ, ਜਿਹਦੇ ਕਰਕੇ ਸਾਡੇ ਘਰ ਦਾ ਗੁਜ਼ਾਰਾ ਚੱਲ ਰਿਹਾ ਹੈ, ਉਸ ਕਿਰਤ ਨੂੰ ਬੰਦਗੀ ਸਮਝ ਕੇ ਕਰਨਾ ਹੈ। ਆਪਣੇ ਕੰਮ ਕਾਰ ਨੂੰ ਸ਼ੁਰੂ ਕਰਨ ਲੱਗਿਆਂ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ, ਕਿਉਂਕਿ ਜਦੋਂ ਆਪਾਂ ਮਾਲਕ ਦਾ ਸ਼ੁਕਰਾਨਾ ਕਰਕੇ ਆਪਣੇ ਕੰਮ ਨੂੰ ਹੱਥ ਪਾਉਂਦੇ ਹਾਂ, ਤਾਂ ਸਾਡੇ ਉਸ ਕੰਮ ਦੇ ਵਿੱਚ ਵੀ ਬਰਕਤ ਪੈਂਦੀ ਆ, ਕੀਤੀ ਹੋਈ ਕਮਾਈ ਦੇ ਵਿੱਚ ਵੀ ਬਰਕਤ ਪੈਂਦੀ ਆ। ਅਤੇ ਜਦੋਂ ਅਸੀਂ ਕੀਤੀ ਹੋਈ ਕਮਾਈ ਦੇ ਵਿੱਚੋਂ ਸਤਿਗੁਰ ਸੱਚੇ ਪਾਤਸ਼ਾਹ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਦਸਵੰਧ ਕੱਢਦੇ ਹਾਂ, ਤਾਂ ਫਿਰ ਉਹ ਕੱਢਿਆ ਹੋਇਆ ਦਸਵੰਧ ਸਾਡੇ ਘਰ ਦੀ ਬਰਕਤ ਬਣ ਜਾਂਦੀ ਆ। ਥੋੜ੍ਹੇ ਦੇ ਵਿੱਚ ਵੀ ਬਰਕਤਾਂ ਰਹਿੰਦੀਆਂ ਨੇ, ਕਦੇ ਵੀ ਨਾ ਅੰਨ ਵਿੱਚ ਨਾ ਧਨ ਵਿੱਚ ਕਮੀ ਆਉਂਦੀ ਆ। ਅਤੇ ਇਸ ਕਰਕੇ ਸਾਡੇ ਮਹਾਂਪੁਰਖਾਂ ਦੀਆਂ, ਸਾਡੇ ਸਿਆਣੇ ਬਜ਼ੁਰਗਾਂ ਦੀਆਂ ਸਮਝਾਈਆਂ ਹੋਈਆਂ ਇਹ ਗੱਲਾਂ ਆਪਾਂ ਪੱਲੇ ਬੰਨਣੀਆਂ ਨੇ, ਤਾਂ ਦੇਖਣਾ ਘਰ ਦੇ ਖਜ਼ਾਨੇ ਹਮੇਸ਼ਾ ਹੀ ਭਰੇ ਰਹਿਣਗੇ। ਆਪਣੀ ਨੀਅਤ ਨੂੰ ਕਦੇ ਵੀ ਮਾੜੀ ਨਹੀਂ ਕਰਨਾ, ਹਮੇਸ਼ਾ ਵੰਡਣ ਵਾਲੇ ਬਣ ਕੇ ਰਹਿਣਾ ਹੈ।